ਫੇਰਾਂ ਦੀ ਕੌਮ ਨੂੰ ਗਿੱਦੜ ਬਣਾਉਣ ਦੀਆਂ ਚਾਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਖਬਾਰਾਂ ਅਤੇ ਸੋਸ਼ਲ ਮੀਡੀਆ ਵਿੱਚ ਚਰਚਾ ਦਾ ਕੇਂਦਰ ਬਣਿਆ ਰਹਿੰਦਾ ਹੈ ਕਿ ਸਿੱਖਾਂ ਨੂੰ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ। ਖਾਸ ਕਰਕੇ ਇਹ ਚਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਚਲਾਏ ਜਾ ਰਹੇ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਵੱਲਾ ਬਾਬਤ ਹੈ। ਚਰਚਾ ਇਹ ਵੀ ਹੈ ਕਿ ਇਸ ਅਦਾਰੇ ਦੀਆਂ ਕੰਟੀਨਾਂ ਪਰ ਭਾਰੀ ਕਮਾਈ ਦੇ ਮੱਦੇਨਜ਼ਰ ਦੋ ਅਕਾਲੀ ਲੀਡਰਾਂ ਦੀ ਆਪਸੀ ਖਹਿਬਾਜ਼ੀ ਹੈ। ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਨੇੜੇ ਗੁਰਦੁਆਰਾ ਬਿਬੇਕਸਰ ਸਾਹਿਬ ਵਿਖੇ ਸ਼ੁਰੂ ਤੋਂ ਇੱਕ ਡੈਂਟਲ ਕਾਲਜ ਵੀ ਚਲਾਇਆ ਜਾ ਰਿਹਾ ਸੀ। ਉਸ ਵਾਸਤੇ ਵਿਦਿਆਰਥੀਆਂ ਲਈ ਇੱਕ ਹੋਸਟਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣਾਇਆ ਗਿਆ ਸੀ। ਇਸ ਵਿੱਚ ਰਹਿਣ ਵਾਲੇ ਵਿਦਿਆਰਥੀਆਂ ਦੇ ਖਾਣੇ ਲਈ ਠੇਕੇ ਰਾਹੀਂ ਕੈਟਰਿੰਗ ਦਾ ਪ੍ਰਬੰਧ ਸੀ, ਜਿਸ ਦੀ ਨਿਲਾਮੀ ਸਮੇਂ ਮੈਂ ਵੀ ਕਈ ਵਾਰ ਪ੍ਰਬੰਧਕਾਂ ਵੱਲੋਂ ਹਾਜ਼ਰ ਹੁੰਦਾ ਸੀ। ਇੱਥੇ ਹਫ਼ਤੇ ਵਿੱਚ ਦੋ ਦਿਨ ਮਾਸ ਪਰੋਸਣ ਦੀ ਸ਼ਰਤ ਰੱਖੀ ਜਾਂਦੀ ਸੀ, ਪਰੰਤੂ ਸ਼ਾਕਾਹਾਰੀਆਂ ਲਈ ਇਸ ਦੇ ਬਦਲ ਵਜੋਂ ਹੋਰ ਡਿਸ਼ ਬਣਾਈ ਜਾਂਦੀ ਸੀ। ਜੇਕਰ ਮਹਿਤਾ ਰੋਡ ਵੱਲਾ ਸਥਿਤ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੀ ਕੰਟੀਨ ਵਿੱਚ ਮਾਸਾਹਾਰੀ ਭੋਜਨ ਬਣਦਾ ਹੈ ਤਾਂ ਇੱਥੇ ਇਹ ਬੱਜਰ ਗੁਨਾਹ ਕਿਵੇਂ ਹੋ ਗਿਆ? ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਦੀ ਮੌਜੂਦਾ ਇਮਾਰਤ ਬਣਨ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਨਿਵਾਸ ਦੇ ਸਾਹਮਣੇ ਇੱਕ ਕੰਟੀਨ ਚੱਲਦੀ ਹੁੰਦੀ ਸੀ, ਜੋ ਪਹਿਲਾਂ ਸਰਦਾਰ ਰਛਪਾਲ ਸਿੰਘ ਬੇਦੀ ਪਾਸ ਕਿਰਾਏ ਤੇ ਸੀ, ਪਰੰਤੂ ਕਿਰਾਇਆ ਨਾ ਦੇਣ ਕਰਕੇ ਉਸ ਨੂੰ ਬੇਦਖਲ ਕਰਨ ਪਿੱਛੋਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਹਾਣ ਲਾਭ ਰਹਿਤ ਸਸਤੇ ਰੇਟਾਂ ਤੇ ਖਾਣੇ ਮਿਲਦੇ ਸਨ। ਇਸ ਦਾ ਮੈਨੇਜਰ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੀ ਹੁੰਦਾ ਸੀ। ਸਿੱਖ ਰਹਿਤ ਮਰਜ਼ਾਦਾ ਅਨੁਸਾਰ ਸਿੰਘ ਲਈ ਕੁੱਠੇ ਦੀ ਮਨਾਹੀ ਹੈ, ਇਸ ਕਰਕੇ ਝਟਕੇ ਦੇ ਮਾਸ ਲਈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਦਾਲਤ ਰਾਹੀਂ ਹੱਕ ਲਿਆ ਸੀ, ਕਿਉਂਕਿ ਅੰਗਰੇਜ਼ੀ ਰਾਜ ਵੇਲੇ ਮੁਸਲਮਾਨ ਕਿਸੇ ਨੂੰ ਝਟਕਾ ਨਹੀਂ ਸੀ ਕਰਨ ਦਿੰਦੇ। ਇੱਥੇ ਮਾਸਾਹਾਰੀ ਭੋਜਨ ਵੀ ਤਿਆਰ ਹੁੰਦਾ ਸੀ। ਸ਼੍ਰੋਮਣੀ ਕਮੇਟੀ ਦੇ ਕਈ ਮੈਂਬਰ ਸਹਿਬਾਨ ਨਿਵਾਸਾਂ ਦੇ ਕਮਰਿਆਂ ਵਿੱਚ ਵੀ ਇਸ ਕੰਟੀਨ ਤੋਂ ਮਾਸਾਹਾਰੀ ਭੋਜਨ ਮੰਗਵਾ ਕੇ ਛਕਦੇ ਰਹੇ ਹਨ। ਸੰਨ 1966 ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਸਤਰ ਇੰਗਲੈਂਡ ਤੋਂ ਭਾਰਤ ਲਿਆਂਦੇ ਗਏ ਸਨ। ਸੰਗਤਾਂ ਦੀ ਮੰਗ ਤੇ ਯੂਪੀ ਵਿੱਚ ਸੰਗਤਾਂ ਨੂੰ ਦਰਸ਼ਨ ਕਰਾਉਣ ਲਈ ਸਰਕਾਰੀ ਤੌਰ ਤੇ ਪ੍ਰੋਗਰਾਮ ਉਲੀਕਿਆ ਗਿਆ ਸੀ। ਪਾਵਨ ਸ਼ਸਤਰਾਂ ਵਾਲੀ ਗੱਡੀ ਦੇ ਨਾਲ ਜਥੇਦਾਰ ਸਾਧੂ ਸਿੰਘ ਭੌਰਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਗਿਆਨੀ ਸ਼ਰਮ ਸਿੰਘ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਇਹ ਇਤਿਹਾਸਕ ਯਾਤਰਾ ਚੱਲ ਰਹੀ ਸੀ। ਮੈਂ ਉਸ ਸਮੇਂ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਮੀਤ ਮੈਨੇਜਰ ਸੀ, ਇਸ ਲਈ ਪਾਵਨ ਸ਼ਸਤਰਾਂ ਦੇ ਦਰਸ਼ਨਾਂ ਦੀ ਜ਼ਿੰਮੇਵਾਰੀ ਨਿਭਾਉਣ ਲਈ ਮੇਰੀ ਡਿਊਟੀ ਵੀ ਯਾਤਰਾ ਦੇ ਨਾਲ ਸੀ। ਰਸਤੇ ਵਿੱਚ ਹਰ ਪੜਾਅ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਿੰਘ ਸਾਹਿਬਾਨ ਨੂੰ ਭੋਜਨ ਬਾਰੇ ਪੁੱਛਦੇ, ਉਹ ਸਪਸ਼ਟ ਕਹਿ ਦਿੰਦੇ ਕਿ ਉਹ ਸਿੰਘ ਭੋਜ ਮਾਸ ਛਕਣਗੇ। ਜਥੇਦਾਰ ਗੁਰਦਿਆਲ ਸਿੰਘ ਅਜਨੂਹਾ ਵੀ ਸਿੰਘ ਭੋਜ ਦੇ ਸ਼ੌਕੀਨ ਸਨ। ਪੰਜਾਬ ਦੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਲੋਹੜੀ ਦੇ ਤਿਉਹਾਰਾਂ ਤੇ ਉਚੇਚੇ ਤੌਰ ਤੇ ਬੱਕਰੇ ਝਟਕਾਏ ਜਾਂਦੇ ਹਨ। ਇਸ ਤੱਥ ਤੋਂ ਕਦੇ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਅੱਜ ਵੀ ਜਦੋਂ ਕਿਸੇ ਘਰ ਮਹਿਮਾਨ ਆਉਂਦਾ ਹੈ ਤਾਂ ਉਚੇਚ ਵਜੋਂ ਉਸ ਲਈ ਮਾਸ ਪਰੋਸਿਆ ਜਾਂਦਾ ਹੈ, ਜਿਸ ਨੂੰ ਘਰ ਦੀਆਂ ਸਵਾਣੀਆਂ ਮਹਾਂਪ੍ਰਸ਼ਾਦ ਕਹਿੰਦੀਆਂ ਹਨ। ਵਿਆਹ ਸ਼ਾਦੀਆਂ ਮੌਕੇ ਮਾਸ ਆਮ ਵਰਤਾਇਆ ਜਾਂਦਾ ਸੀ,
ਅਤੇ ਇਹ ਸਾਡੇ ਪੰਜਾਬ ਦੀ ਨਿਰਵਿਵਾਦ ਸਮਾਜਿਕ ਰਵਾਇਤ ਸੀ। ਅੱਜ ਵੀ ਨਿਹੰਗ ਸਿੰਘ ਆਪਣੀਆਂ ਛਾਉਣੀਆਂ ਵਿੱਚ ਬੱਕਰੇ ਝਟਕਾਉਂਦੇ ਹਨ, ਕਿਉਂਕਿ ਇਹ ਰਵਾਇਤ ਸਿੱਖਾਂ ਦੇ ਜੁਝਾਰੂਪੁਣੇ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਸਿੱਖਾਂ ਦੇ ਪੰਜਵੇਂ ਤਖ਼ਤ ਸ੍ਰੀ ਹਜ਼ੂਰ ਸਾਹਿਬ ਵਿਖੇ ਅੱਜ ਵੀ ਬੱਕਰੇ ਝਟਕਾਉਣ ਦੀ ਪੁਰਾਤਨ ਪਰੰਪਰਾ ਚੱਲ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠਲੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਕੀਰਤਪੁਰ ਵਿਖੇ ਹੋਲੇ ਮਹੱਲੇ ਸਮੇਂ ਲੇਲੇ ਚੜ੍ਹਾਏ ਜਾਣ ਦੀ ਪਰੰਪਰਾ ਹੈ। ਪਿਛਲੇ ਸਮੇਂ ਵਿੱਚ ਹੋਲੇ ਮਹੱਲੇ ਦੀ ਸਮਾਪਤੀ ਉਪਰੰਤ ਗੋਲਕਾਂ ਦੀ ਗਿਣਤੀ ਲਈ ਇਕੱਠੇ ਹੋਏ ਮੁਲਾਜ਼ਮਾਂ ਲਈ ਉਚੇਚੇ ਤੌਰ ਤੇ ਲੇਲੇ ਝਟਕਾਏ ਜਾਂਦੇ ਰਹੇ ਹਨ। ਇਹ ਲੰਗਰ ਅੱਡਰੀ ਹਵੇਲੀ ਵਿੱਚ ਤਿਆਰ ਹੁੰਦਾ ਸੀ, ਜਿੱਥੋਂ ਤੀਕ ਗੁਰੂ ਘਰਾਂ ਵਿੱਚ ਵਰਤਾਏ ਜਾਂਦੇ ਲੰਗਰਾਂ ਦਾ ਸੰਬੰਧ ਹੈ। ਜੋ ਭੋਜਨ ਤਿਆਰ ਹੁੰਦਾ ਹੈ ਉਹ ਪੰਗਤ ਵਿੱਚ ਬਿਨਾਂ ਕਿਸੇ ਮਜ਼ਹਬ ਜਾਤ ਪਾਤ ਗਰੀਬ ਅਮੀਰ ਦੇ ਵਿਤਕਰੇ ਤੋਂ ਵਰਤਾਇਆ ਜਾਂਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਅੱਡਰੇ ਤੌਰ ਤੇ ਸਿੱਖਾਂ ਲਈ ਸ਼ਾਕਾਹਾਰੀ ਹੋਣਾ ਹੀ ਜ਼ਰੂਰੀ ਹੈ। ਗੁਰਮਤਿ ਅਨੁਸਾਰ ਹਰ ਇੱਕ ਨੂੰ ਆਪਣੀ ਮਰਜ਼ੀ ਦਾ ਭੋਜਨ ਗ੍ਰਹਿਣ ਕਰਨ ਦਾ ਅਧਿਕਾਰ ਹੈ। ਸਿੱਖ ਧਰਮ ਵਿੱਚ ਕਿਸੇ ਵੀ ਖਾਸ ਕਿਸਮ ਦੇ ਖਾਣੇ ਅਤੇ ਬਾਣੀ ਨੂੰ ਸਿੱਖਾਂ ਉੱਪਰ ਥੋਪਿਆ ਨਹੀਂ ਗਿਆ, ਸਿਰਫ ਤੇ ਸਿਰਫ ਕੁੱਠਾ ਖਾਣ ਦੀ ਮਨਾਹੀ ਹੈ। ਪੰਜਾਬ ਵਿੱਚ ਅੱਜ ਵੀ ਇਹ ਕਹਾਵਤ ਪ੍ਰਚਲਿਤ ਹੈ, ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ। ਗੁਰਬਾਣੀ ਅਨੁਸਾਰ ਮੂਲ ਰੂਪ ਵਿੱਚ ਜੀਵ ਹੀ ਜੀਵਾਂ ਦਾ ਆਹਾਰ ਹੈ। ਅਸੀਂ ਜੋ ਕੁਝ ਵੀ ਰੋਜ਼ ਖਾਂਦੇ ਹਾਂ ਕੀ ਉਹ ਜੀਵ ਨਹੀਂ? ਖਾਣ ਵਾਲੀਆਂ ਜਿਣਸਾਂ ਜਦੋਂ ਅਸੀਂ ਧਰਤੀ ਵਿੱਚ ਬੀਜਦੇ ਹਾਂ ਤਾਂ ਇਹ ਕਿਸ ਤਰ੍ਹਾਂ ਆਪਣੀ ਉਤਪਤੀ ਵਿੱਚ ਵਾਧਾ ਕਰਦੇ ਹਨ? ਫਲ ਫਰੂਟ ਵਿੱਚ ਖਟਾਸ ਮਿਠਾਸ ਦੇ ਲੱਖਾਂ ਕੀਟਾਣੂ ਹੁੰਦੇ ਹਨ। ਦਹੀਂ ਵਿੱਚ ਕੀਟਾਣੂ ਹੀ ਹੁੰਦੇ ਹਨ ਜੋ ਇਸ ਨੂੰ ਦੁੱਧ ਤੋਂ ਦਹੀਂ ਵਿੱਚ ਪਰਿਵਰਤਿਤ ਕਰਦੇ ਹਨ, ਪਰ ਅਸੀਂ ਪਾਣੀ ਵਿੱਚ ਹੀ ਰੋਜ਼ਾਨਾ ਲੱਖਾਂ ਕੀਟਾਣੂਆਂ ਦਾ ਸੇਵਨ ਕਰਦੇ ਹੋਏ ਵੀ ਆਪਣੇ ਆਪ ਨੂੰ ਸ਼ਾਕਾਹਾਰੀ ਹੋਣ ਦਾ ਭਰਮ ਪਾਲਦੇ ਹਾਂ। ਵਿਦੇਸ਼ੀ ਹਮਲਾਵਰ ਲੁੱਟ ਦੀ ਮਨਸ਼ਾ ਨਾਲ ਭਾਰਤ ਤੇ ਹਮਲਾਵਰ ਹੁੰਦੇ ਆਏ ਹਨ। ਉਹਨਾਂ ਦੀ ਲੁੱਟ ਖਸੁੱਟ ਅਤੇ ਜ਼ੁਲਮ ਜ਼ਬਰ ਦਾ ਸ਼ਿਕਾਰ ਪਹਿਲਾਂ ਪੰਜਾਬ ਵਾਸੀ ਹੀ ਹੁੰਦੇ ਰਹੇ ਸਨ ਅਤੇ ਉਹ ਇੱਥੋਂ ਦੇ ਨਿਵਾਸੀਆਂ ਨੂੰ ਭੇਡਾਂ ਬੱਕਰੀਆਂ ਵਾਂਗ ਹੀ ਸਮਝਦੇ ਸਨ। ਹਮਲਿਆਂ ਦੀ ਸੂਹ ਮਿਲਣ ਤੇ ਭਾਰਤੀ ਲੋਕ ਮੰਦਰਾਂ ਵਿੱਚ ਹਵਨ ਕਰਕੇ ਆਪਣੀ ਰੱਖਿਆ ਲਈ ਪਰਮਾਤਮਾ ਪਾਸ ਅਰਦਾਸ ਬੇਨਤੀ ਕਰਦੇ ਸਨ। ਇਹਨਾਂ ਜ਼ੁਲਮਾਂ ਦਾ ਵਰਣਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਕੀਤਾ ਹੈ। ਉੱਥੋਂ ਹੀ ਸੇਧ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਸ਼ੇਰਾਂ ਦੀ ਕੌਮ ਬਣਾ ਦਿੱਤਾ ਅਤੇ ਸ਼ਸਤਰਧਾਰੀ ਬਣ ਕੇ ਕੇਵਲ ਆਪਣੀ ਹੀ ਨਹੀਂ ਸਗੋਂ ਮਜ਼ਲੂਮਾਂ ਦੀ ਰੱਖਿਆ ਕਰਨ ਦੇ ਯੋਗ ਵੀ ਬਣਾਇਆ। ਇਸ ਦੇ ਫਲਸਰੂਪ ਹੀ ਪੰਜਾਬ ਵਿੱਚ ਖਾਲਸਾ ਰਾਜ ਦੀ ਸਥਾਪਨਾ ਹੋਈ ਸੀ ਅਤੇ ਵਿਦੇਸ਼ੀ ਹਮਲਿਆਂ ਦਾ ਅੰਤ ਹੋਇਆ ਸੀ। ਇਸ ਸਮੇਂ ਸਿੱਖ ਕੌਮ ਮੰਦਰ ਰਾਜਨੀਤਿਕ ਸੱਤਾ ਹਾਸਲ ਕਰਨ ਲਈ ਬ੍ਰਾਹਮਣੀ ਸੋਚ ਭਾਰੂ ਹੋ ਰਹੀ ਹੈ। ਉਸ ਨੇ ਸਾਡੇ ਧਰਮ ਅਸਥਾਨਾਂ ਤੇ ਵੀ ਅਸਰ ਪਾਉਣਾ ਆਰੰਭ ਕਰ ਦਿੱਤਾ ਹੈ। ਸਿੱਖ ਰਹਿਤ ਮਰਜ਼ਾਦਾ ਵਿੱਚ ਪ੍ਰਵਾਨਿਤ ਅਰਦਾਸ ਵਿੱਚ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ ਦਰਜ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇਹੀ ਅਰਦਾਸ ਹੁੰਦੀ ਸੀ। ਗਿਆਨੀ ਮੋਹਨ ਸਿੰਘ ਜੀ ਨੇ ਹੈੱਡ ਗ੍ਰੰਥੀ ਨਿਯੁਕਤ ਹੋਣ ਦੇ ਕੁਝ ਸਮੇਂ ਪਿੱਛੋਂ ਹੀ ਸ੍ਰੀ ਦਰਬਾਰ ਸਾਹਿਬ ਵਿਖੇ ਹੁੰਦੀ ਅਰਦਾਸ ਵਿੱਚ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਰਾਖਾ ਕਹਿਣਾ ਆਰੰਭ ਕਰ ਦਿੱਤਾ ਹੈ। ਉਸ ਨੇ ਪਤ ਸ਼ਬਦ ਆਪਣੇ ਕੋਲੋਂ ਹੀ ਜੋੜ ਦਿੱਤਾ ਸੀ। ਮੈਂ ਉਸ ਸਮੇਂ ਸਖ਼ਤ ਪੱਤਰ ਲਿਖ ਕੇ ਉਸ ਪਾਸੋਂ ਸਪਸ਼ਟੀਕਰਨ ਮੰਗਿਆ, ਜਿਸ ਦੇ ਫਲਸਰੂਪ ਅੱਗੋਂ ਤੋਂ ਪਤ ਦਾ ਰਾਖਾ ਸ਼ਬਦ ਹਟਾ ਦਿੱਤਾ ਗਿਆ। ਪਤ ਦੀ ਰਾਖੀ ਲਈ ਹੀ ਗੁਰੂ ਮਹਾਰਾਜ ਨੇ ਸਿੰਘ ਸਾਜੇ ਸਨ। ਮੇਰੇ ਕਾਰਜਕਾਲ ਪਿੱਛੋਂ
ਹੁਣ ਵੀ ਪ੍ਰਵਾਨਤ ਅਰਦਾਸ ਤੋਂ ਉਲਟ ਪੱਤ ਦੀ ਰਾਖੀ ਲਈ ਅਰਦਾਸ ਹੋ ਰਹੀ ਹੈ। ਇਹ ਇਤਰਾਜ਼ ਮੈਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਹਾਜ਼ਰ ਹੋ ਕੇ ਵੀ ਕੀਤਾ, ਪਰੰਤੂ ਸਾਰਿਆਂ ਨੇ ਚੁੱਪੀ ਧਾਰੀ ਹੋਈ ਹੈ। ਸਪਸ਼ਟ ਹੈ ਕਿ ਸਾਡੇ ਧਰਮ ਅਸਥਾਨਾਂ ਵਿੱਚ ਬ੍ਰਾਹਮਣੀ ਸੋਚ ਹਾਵੀ ਹੋ ਰਹੀ ਹੈ। ਇਸ ਵਿਚਾਰ ਦਾ ਇਹ ਮਤਲਬ ਕਦਾਚਿਤ ਨਹੀਂ ਕਿ ਸਿੱਖਾਂ ਵਾਸਤੇ ਮਾਸ ਖਾਣਾ ਲਾਜ਼ਮੀ ਹੈ। ਨਾ ਤਾਂ ਕਿਸੇ ਨੂੰ ਮਾਸ ਖਾਣ ਲਈ ਮਜਬੂਰ ਕਰਨਾ ਸਹੀ ਹੈ ਅਤੇ ਨਾ ਹੀ ਮਾਸ ਖਾਣ ਵਾਲੇ ਨੂੰ ਰੋਕਣਾ। ਜੋ ਲੋਕ ਮਾਸ ਖਾਣ ਨੂੰ ਜੀਵ ਹੱਤਿਆ ਨਾਲ ਜੋੜ ਕੇ ਮਾਸ ਖਾਣ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਵਿੱਚ ਹਨ, ਉਹ ਇਹ ਭੁੱਲ ਜਾਂਦੇ ਹਨ ਕਿ ਸਾਰੀ ਸ੍ਰਿਸ਼ਟੀ ਵਿੱਚ ਜੀਵ ਹੀ ਜੀਵਾਂ ਦਾ ਆਹਾਰ ਹੈ। ਗੁਰਬਾਣੀ ਪਾਣੀ ਨੂੰ ਵੀ ਜੀਵ ਮੰਨਦੀ ਹੈ। ਜੇ ਜੀਵ ਹੱਤਿਆ ਨਹੀਂ ਕਰਨੀ ਤਾਂ ਕਣਕ ਨੂੰ ਸੁਸਰੀ ਅਤੇ ਘਰ ਵਿੱਚ ਲੱਗੀ ਲੱਕੜ ਨੂੰ ਸਿਉਂਕ ਖਾਂਦੀ ਜਾਵੇਗੀ। ਪਾਣੀ ਨੂੰ ਫਿਲਟਰ ਕਰਨ ਦਾ ਭਾਵ ਵੀ ਉਸ ਨੂੰ ਜੀਵ ਰਹਿਤ ਕਰਨਾ ਹੀ ਹੈ। ਪਰ ਪੇਟ ਅੰਦਰਲੇ ਜੀਵਾਂ ਦਾ ਕੀ ਕਰਾਂਗੇ ਜੋ ਸਾਡੀ ਪਾਚਣ ਕਿਰਿਆ ਵਿੱਚ ਸਹਾਈ ਹੁੰਦੇ ਹਨ। ਫਸਲਾਂ ਨੂੰ ਸਪਰੇਅ ਵੀ ਤਾਂ ਕੀੜੇ ਮਾਰਨ ਲਈ ਹੀ ਕਰਦੇ ਹਨ। ਜੇ ਜੀਵ ਹੱਤਿਆ ਮਹਾਂ ਪਾਪ ਹੈ ਤਾਂ ਫਿਰ ਦਹੀਂ ਵੀ ਖਾਣਾ ਸਹੀ ਨਹੀਂ, ਕਿਉਂਕਿ ਦਹੀਂ ਵਿੱਚ ਤਾਂ ਕਰੋੜਾਂ ਹੀ ਜੀਵ ਹੁੰਦੇ ਹਨ। ਦੁੱਧ ਵੀ ਤਾਂ ਗਾਂ ਮੱਝ ਦੀ ਚਰਬੀ ਦਾ ਹੀ ਰੂਪ ਹੈ ਜਿਸ ਨੂੰ ਅੰਮ੍ਰਿਤ ਮੰਨਿਆ ਜਾਂਦਾ ਹੈ। ਮਾਸ ਖਾਣ ਜਾਂ ਨਾ ਖਾਣ ਸੰਬੰਧੀ ਵਵੇਲਾ ਗੁਰਮਤ ਦੇ ਉਲਟ ਹੈ। ਗੁਰੂ ਨਾਨਕ ਸਾਹਿਬ ਇਸੇ ਕਰਕੇ ਇਸ ਸੰਬੰਧੀ ਨਿਸਤਾਰਾ ਕਰਦੇ ਹੋਏ ਲਿਖਦੇ ਹਨ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸਮੈ ਪਾਪ ਸਮਾਣੇ। ਵਾਰ ਮਲਾਰ ਮਹੱਲਾ ਪਹਿਲਾ ਪੰਨਾ 1299। ਕਈ ਲੋਕ ਮਾਸ ਖਾਣ ਨੂੰ ਇਸ ਲਈ ਬੁਰਾ ਕਹਿੰਦੇ ਹਨ ਕਿ ਇਹ ਤਾਮਸੀ ਭੋਜਨ ਹੈ ਅਤੇ ਇਸਦੇ ਖਾਣ ਨਾਲ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ। ਉਹਨਾਂ ਦੀ ਜਾਣਕਾਰੀ ਲਈ ਦੱਸਣਾ ਉਚਿਤ ਸਮਝਦਾ ਹਾਂ ਕਿ ਦੁੱਧ ਨੂੰ ਮੈਡੀਕਲ ਲੈਬੋਰਟਰੀ ਵਿੱਚ ਟੈਸਟ ਕਰਵਾ ਲਵੋ। ਇਹ ਮਾਸ ਤੋਂ 8 ਗੁਣਾ ਵੱਧ ਤਾਮਸੀ ਸੈਕਸੀ ਹੈ। ਗੁਰਬਾਣੀ ਮਾਸ ਨੂੰ ਬਾਕੀ ਬਨਸਪਤੀ ਪਦਾਰਥਾਂ ਵਾਂਗ ਹੀ ਮੰਨਦੀ ਹੈ। ਇਸ ਬਾਬਤ ਪੰਡਤਾਂ ਦੇ ਭਰਮ ਭੁਲੇਖੇ ਦੂਰ ਕਰਦਿਆਂ ਗੁਰਬਾਣੀ ਦਾ ਫੁਰਮਾਨ ਹੈ, ਪਾਂਡੇ ਤੂੰ ਜਾਣੇ ਨਾਹੀਂ ਕਿੱਥੋਂ ਮਾਸ ਉਹ ਪੰਨਾ, ਤੋਂਯੋ ਅੰਨ ਕਮਾਦ ਕਪਾਹਾ, ਤੋਂਯੋ ਤਿਰ ਭਵਨ ਗੰਨਾ। ਵਾਰ ਮਲਾਰ ਮਹੱਲਾ ਪਹਿਲਾ ਪੰਨਾ 1290। ਗੁਰਬਾਣੀ ਵਿੱਚ ਸਪਸ਼ਟ ਫੈਸਲਾ ਹੈ ਕਿ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਧੈ ਤਨ ਪੀੜੀਐ, ਮਨ ਚਲੇ ਵਿਕਾਰ। ਸ੍ਰੀ ਰਾਗ ਮਹੱਲਾ ਪਹਿਲਾ ਪੰਨਾ 16। ਭਾਵ ਕਿ ਉਹ ਪਦਾਰਥ ਨਹੀਂ ਖਾਣਾ ਜਿਸ ਦੇ ਖਾਣ ਨਾਲ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ। ਕਿਸੇ ਨੂੰ ਮਾਸ ਖਾਣ ਲਈ ਮਜਬੂਰ ਕਰਨਾ ਵੀ ਗਲਤ ਹੈ। ਖੈਰ, ਇਸ ਵਿਸ਼ੇ ਤੇ ਕਈ ਹੋਰ ਪੰਨੇ ਲਿਖੇ ਜਾ ਸਕਦੇ ਹਨ। ਕੁਝ ਲੋਕ ਇਸ ਨੂੰ ਧਰਮ ਨਾਲ ਜੋੜ ਕੇ ਮਾਸ ਨਾ ਖਾਣ ਦੀ ਦੁਹਾਈ ਦਿੰਦੇ ਹਨ। ਜਿਨ੍ਹਾਂ ਲੋਕਾਂ ਵਰਗੇ ਬਣਨ ਲਈ ਸਿੱਖਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ, ਉਹਨਾਂ ਦੇ ਦੇਵਤੇ ਮਾਸ ਵੀ ਖਾਂਦੇ ਸਨ ਅਤੇ ਮਦਰਾ ਵੀ ਪੀਂਦੇ ਸਨ, ਜਿਸ ਨੂੰ ਉਹ ਲੋਕ ਸੋਮਰਸ ਕਹਿੰਦੇ ਸਨ। ਦੇਵਤਿਆਂ ਵੱਲੋਂ ਗੈਂਡੇ ਦਾ ਮਾਸ ਖਾਣ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਮਿਲਦਾ ਹੈ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ, ਮਾਸ ਛੋੜ ਬੈਸ ਨੱਕ ਪਕੜੇ, ਰਾਤੀ ਮਾਣਸ ਖਾਣੇ। ਵਾਰ ਮਲਾਰ ਮਹੱਲਾ ਪਹਿਲਾ ਪੰਨਾ 1299। ਵੇਖੋ, ਅੱਜ ਕੱਲ੍ਹ ਬੰਦੇ ਖਾ ਜਾਣ ਵਾਲੇ ਅਤੇ ਮਿਹਨਤੀ ਦੇ ਖੂਨ ਪਸੀਨੇ ਦੀ ਕਮਾਈ ਠੱਗਾਂ ਵਾਲੇ ਸਾਧ ਮਾਸ ਨਾ ਖਾਣ ਦੀ ਵਕਾਲਤ ਕਰ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਸਿੱਖ ਰਹਿਤ ਮਰਜ਼ਾਦਾ ਪੰਜਾਬੀ ਦੇ ਨਾਲ ਨਾਲ ਅੰਗਰੇਜ਼ੀ ਅਤੇ ਹਿੰਦੀ ਵਿੱਚ ਵੀ ਲੱਖਾਂ ਦੀ ਗਿਣਤੀ ਵਿੱਚ ਛਾਪ ਕੇ ਭੇਟਾ ਰਹਿਤ ਵੰਡੀ ਜਾ ਰਹੀ ਹੈ।
ਇਸ ਸਿੱਖ ਰਹਿਤ ਮਰਿਆਦਾ ਦਾ ਖਰੜਾ ਤਿਆਰ ਕਰਨ ਵਿੱਚ 13 ਸਾਲ ਦਾ ਸਮਾਂ ਲੱਗਿਆ ਅਤੇ ਦਮਦਮੀ ਟਕਸਾਲ ਸਮੇਤ 35 ਪੰਥਕ ਜਥੇਬੰਦੀਆਂ ਦੀ ਸਹਿਮਤੀ ਅਤੇ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੀ ਪੁਸ਼ਟੀ ਨਾਲ ਇਹ ਖਰੜਾ ਪ੍ਰਵਾਨ ਹੋਣ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋਇਆ ਸੀ। ਇਸੇ ਰਹਿਤ ਮਰਿਆਦਾ ਵਿੱਚ ਬੱਜਰ ਕੁਰੈਤਾਂ ਸਿਰਲੇਖ ਹੇਠ ਜਿਹੜੀ ਦੂਜੀ ਬੱਜਰ ਕੁਰੈਤ ਦਰਜ ਹੈ ਉਸ ਵਿੱਚ ਸਿੱਖਾਂ ਨੂੰ ਕੁੱਠਾ ਹਲਾਲ ਖਾਣ ਤੋਂ ਵਰਜਿਆ ਗਿਆ ਹੈ। ਉਸ ਸਮੇਂ ਸ਼ਬਦ ਕੁੱਠਾ ਦੀ ਜਗ੍ਹਾ ਮਾਸ ਲਿਖਿਆ ਜਾ ਸਕਦਾ ਸੀ। ਹੁਣ ਵੀ ਜਦ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸ ਦਾ ਮਸਲਾ ਅਜੇ ਸਿਰ ਹੀ ਚੁੱਕ ਰਿਹਾ ਸੀ ਤਾਂ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਇਹ ਫਰਜ਼ ਬਣਦਾ ਸੀ ਕਿ ਉਹ ਪ੍ਰਕਾਸ਼ਿਤ ਅਤੇ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਹੱਕ ਵਿੱਚ ਡਟਦਿਆਂ ਇਸ ਗੁੰਮਰਾਹਕੁਨ ਪ੍ਰਚਾਰ ਨੂੰ ਠੱਲ ਪਾਉਂਦੇ। ਪਰ ਇਹਨਾਂ ਦੀ ਮੁਜਰਮਾਨਾ ਚੁੱਪੀ ਇਸ ਗੱਲ ਦਾ ਸੰਕੇਤ ਹੈ ਕਿ ਸਿੱਖ ਵੱਖਰੀ ਕੌਮ ਦੇ ਪ੍ਰਤੀਕ ਮੁੱਢਲੇ ਨਾਨਕਸ਼ਾਹੀ ਕੈਲੰਡਰ ਨੂੰ RSS ਦੇ ਇਸ਼ਾਰਿਆਂ ਤੇ ਇਹਨਾਂ ਨੇ ਆਪ ਹੀ ਰੱਦ ਕਰ ਦਿੱਤਾ। ਹੁਣ ਉਸੇ ਏਜੰਸੀ ਦੇ ਇਸ਼ਾਰੇ ਤੇ ਸਿੱਖ ਰਹਿਤ ਮਰਿਆਦਾ ਦਾ ਵੀ ਭੋਗ ਪਾਉਣ ਦੀ ਤਿਆਰੀ ਕਰੀ ਬੈਠੇ ਹਾਂ। ਸਿੱਖ ਸੰਗਤ ਸੁਚੇਤ ਹੋਵੇ, ਫੈਸਲਾ ਕੌਮ ਸਮਾਂ ਹੈ ਕਿ ਵੱਖਰੀ ਪਹਿਚਾਣ ਰੱਖਣੀ ਹੈ ਜਾਂ ਉਹਨਾਂ ਲੋਕਾਂ ਵਿੱਚ ਸੰਮਿਲਿਤ ਹੋਣਾ ਹੈ ਜੋ ਸਾਨੂੰ ਡਕਾਰਨ ਲਈ ਮੂੰਹ ਅੱਡੀ ਬੈਠੇ ਹਨ। ਝਟਕਾ ਛਕਣ ਬਾਬਤ ਕਈ ਸਿੱਖ ਸੰਪਰਦਾਵਾਂ ਵੱਲੋਂ ਗੁਰਬਾਣੀ ਦੇ ਗਲਤ ਪ੍ਰਮਾਣ ਦੇ ਕੇ ਸਿੱਖ ਸੰਗਤਾਂ ਅਤੇ ਅੰਮ੍ਰਿਤ ਅਬਲਾਕੀਆਂ ਦੇ ਦਿਲਾਂ ਵਿੱਚ ਕਈ ਤਰ੍ਹਾਂ ਦੇ ਵਹਿਮ ਭਰਮ ਪਾਏ ਜਾ ਰਹੇ ਹਨ। ਇਹਨਾਂ ਦਾ ਨਿਵਾਰਨ ਕਰਨ ਲਈ ਗਿਆਨੀ ਨਿਰੰਜਨ ਸਿੰਘ ਜੀ ਸਰਲ ਨੇ ਇੱਕ ਪੁਸਤਕ ਝਟਕਾ ਪ੍ਰਕਾਸ਼ ਦਸੰਬਰ 1966 ਵਿੱਚ ਸਾਖੀ ਪ੍ਰਿੰਟਿੰਗ ਪ੍ਰੈਸ ਬਾਜ਼ਾਰ ਗੁਰੂ ਕੀ ਸਰਾਂ ਅੰਮ੍ਰਿਤਸਰ ਤੋਂ ਗਿਆਨੀ ਗੁਰਚਰਨ ਸਿੰਘ ਸਾਖੀ ਜੀ ਦੇ ਪ੍ਰਬੰਧ ਹੇਠ ਪ੍ਰਕਾਸ਼ਿਤ ਕਰਵਾਈ ਸੀ। ਗਿਆਨੀ ਨਿਰੰਜਨ ਸਿੰਘ ਜੀ ਲੰਮਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰ ਕਰੇ ਸਨ ਤੇ ਉਹਨਾਂ ਦਾ ਪਿੰਡ ਕੁੱਤਿਆਂ ਵਾਲੀ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸੀ। ਇਸ ਪੁਸਤਕ ਵਿੱਚ ਉਹਨਾਂ ਸਿੱਖ ਇਤਿਹਾਸ ਅਤੇ ਗੁਰਬਾਣੀ ਦੇ ਹਵਾਲੇ ਦੇ ਕੇ ਲਿਖਿਆ ਕਿ ਗੁਰਮੁਖ ਅਨੁਸਾਰ ਮਾਸ ਖਾਣਾ ਮਨਾ ਨਹੀਂ ਹੈ। ਇਸ ਤੋਂ ਪਹਿਲਾਂ ਅਕਾਲੀ ਲਹਿਰ ਦੇ ਇੱਕ ਨਾਇਕ ਗਿਆਨੀ ਹੀਰਾ ਸਿੰਘ ਦਰਦ ਨੇ ਆਪਣੀ ਇੱਕ ਪੁਸਤਕ ਮੇਰੀਆਂ ਕੁਝ ਇਤਿਹਾਸਕ ਯਾਦਾਂ ਪ੍ਰਕਾਸ਼ਨਾ ਸਤੰਬਰ 1955 ਵਿੱਚ ਇੱਕ ਲੇਖ ਗੁਰੂ ਰੂਪ ਪੰਜ ਪਿਆਰੇ ਰਾਹੀਂ ਆਪਣੇ ਦੁਆਰਾ ਇੱਕ ਸਿੱਖ ਸੰਪਰਦਾ ਪਾਸੋਂ ਮਾਸ ਖਾਣ ਦੀ ਕੁਰਾਇਤ ਕਰਕੇ ਦੁਬਾਰਾ ਅੰਮ੍ਰਿਤ ਛਕਣ ਅਤੇ ਭੁਲੇਖਾ ਦੂਰ ਹੋਣ ਤੇ ਫਿਰ ਤੋਂ ਮਾਸ ਛਕਣ ਦੀ ਇੱਕ ਆਪ ਬੀਤੀ ਬਿਆਨ ਕੀਤੀ ਹੈ। ਉਹ ਇਸ ਵਿੱਚ ਲਿਖਦਾ ਹੈ, ਮਾਸਟਰ ਤਾਰਾ ਸਿੰਘ ਦੀ ਥਿਊਰੀ ਸੀ ਕਿ ਜੋ ਮਾਸ ਨਹੀਂ ਖਾਂਦਾ ਉਹ ਸਿੱਖ ਨਹੀਂ। ਹੈਰਾਨੀ ਦੀ ਗੱਲ ਇਹ ਹੈ ਕਿ ਸਿੱਖਾਂ ਨੂੰ ਝਟਕਾ ਮਾਸ ਖਾਣ ਦੇ ਅਧਿਕਾਰ ਨੂੰ ਪ੍ਰਾਪਤ ਕਰਨ ਵਾਸਤੇ ਸੰਨ 1927-28 ਵਿੱਚ ਝਟਕਾ ਮੋਰਚਾ ਲਗਾਉਣਾ ਪਿਆ ਸੀ। ਇਹ ਮੋਰਚਾ ਤਕਰੀਬਨ 10 ਸਾਲਾਂ ਤੱਕ ਚੱਲਿਆ ਅਤੇ ਕਈ ਗ੍ਰਿਫਤਾਰੀਆਂ ਵੀ ਹੋਈਆਂ। ਪੰਜਾਬ ਵਿੱਚ ਸਭ ਤੋਂ ਪਹਿਲਾਂ ਝਟਕਾ ਮਾਸ ਨੂੰ ਲੈ ਕੇ ਦੀਨਾ ਨਗਰ ਵਿਖੇ ਸਿੱਖਾਂ ਅਤੇ ਮੁਸਲਮਾਨਾਂ ਵਿੱਚ ਝੜਪਾਂ ਹੋਈਆਂ। ਹਕੂਮਤ ਨੇ ਦਖਲ ਦਿੰਦਿਆਂ ਝਟਕਾ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਅਤੇ ਉੱਥੇ ਦਫ਼ਾ 144 ਲਗਾ ਦਿੱਤੀ। ਸਿੱਖਾਂ ਨੇ ਇਸ ਦਾ ਵਿਰੋਧ ਕੀਤਾ ਅਤੇ ਹਕੂਮਤ ਨਾਲ ਸਿਵਲ ਨਾਫਰਮਾਨੀ ਸ਼ੁਰੂ ਕਰ ਦਿੱਤੀ। ਉਸ ਸਮੇਂ ਸ਼੍ਰੋਮਣੀ ਕਮੇਟੀ ਦੇ ਵਾਈਸ ਪ੍ਰੈਜ਼ੀਡੈਂਟ ਮਾਸਟਰ ਤਾਰਾ ਸਿੰਘ ਜੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਤੇਜਾ ਸਿੰਘ ਜੀ ਨੇ ਦੀਨਾਨਗਰ ਜਾ ਕੇ ਸਰਕਾਰੀ ਅਧਿਕਾਰੀਆਂ ਨਾਲ ਸਿੱਖਾਂ ਦੁਆਰਾ ਝਟਕਾ ਮਾਸ ਖਾਣ ਬਾਬਤ ਗੱਲਬਾਤ ਕੀਤੀ, ਪਰ ਮਸਲਾ ਉੱਥੇ ਹੀ ਰਿਹਾ।
ਸੰਨ 1937 ਵਿੱਚ 19 ਅਤੇ 30 ਅਗਸਤ ਵਾਲੇ ਦਿਨ ਸ਼ੇਖੂਪੁਰਾ ਹੁਣ ਪਾਕਿਸਤਾਨ ਕਸਬੇ ਅਤੇ ਆਸ ਪਾਸ ਦੇ ਪਿੰਡਾਂ ਦੇ ਸਿੱਖਾਂ ਨੇ ਇੱਕ ਝਟਕਾ ਦੀਵਾਨ ਦਾ ਪ੍ਰੋਗਰਾਮ ਰੱਖ ਦਿੱਤਾ ਕਿਉਂਕਿ ਇਲਾਕੇ ਦੇ ਕੁਝ ਸ਼ਰਾਰਤੀ ਮੁਸਲਮਾਨਾਂ ਨੇ ਅੰਗਰੇਜ਼ ਹਕੂਮਤ ਦੀ ਸ਼ਹਿ ਥੱਲੇ ਇੱਕ ਸਿੱਖ ਨੂੰ ਇਸ ਕਰਕੇ ਪਿੰਡ ਤੋਂ ਦਰਬਦਰ ਕਰ ਦਿੱਤਾ ਸੀ ਕਿਉਂਕਿ ਉਸਨੇ ਝਟਕਾ ਛਕਿਆ ਸੀ। ਝਟਕਾ ਦੀਵਾਨ ਦੇ ਪ੍ਰੋਗਰਾਮ ਤਹਿਤ ਹਰ ਪਿੰਡ ਵਿੱਚੋਂ 40 ਸਿੰਘ ਕਿਰਪਾਨਾਂ ਨਾਲ ਲੈਸ ਹੋ ਕੇ ਅਤੇ ਆਪਣੇ ਨਾਲ ਘੱਟੋ ਘੱਟ ਇੱਕ ਬੱਕਰਾ ਲੈ ਕੇ ਹਾਜ਼ਰ ਹੋਏ। ਇਹ ਜਲਸਾ ਆਪਣੇ ਤੈਅਸ਼ੁਦਾ ਪ੍ਰੋਗਰਾਮ ਅਨੁਸਾਰ ਹੀ ਹੋਇਆ ਅਤੇ ਅੰਗਰੇਜ਼ ਅਧਿਕਾਰੀ ਕੁਝ ਨਾ ਕਰ ਸਕੇ। ਇਸ ਤੋਂ ਬਾਅਦ ਇੱਕ ਪਿੰਡ ਜੰਡਿਆਲਾ ਸ਼ੇਰ ਖਾਂ ਹੁਣ ਪਾਕਿਸਤਾਨ ਵਿਖੇ ਵੀ 28 ਅਤੇ 29 ਅਗਸਤ 1937 ਨੂੰ ਝਟਕਾ ਦੀਵਾਨ ਸਜਾਇਆ ਗਿਆ ਜਿਸ ਵਿੱਚ ਹਿੰਦੂ ਵੀਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਇਸ ਦਾ ਅਸਰ ਇਹ ਹੋਇਆ ਕਿ ਇਲਾਕੇ ਦੇ ਮੁਸਲਮਾਨ ਉਸ ਸਿੱਖ ਦੇ ਹੋਏ ਮਾਲੀ ਨੁਕਸਾਨ ਦਾ ਹਰਜਾਨਾ ਦੇਣਾ ਮੰਨ ਗਏ ਜਿਸ ਨੂੰ ਝਟਕਾ ਖਾਣ ਕਰਕੇ ਕੁੱਟਿਆ ਮਾਰਿਆ ਅਤੇ ਜਿਸ ਦੇ ਘਰ ਦੀ ਭੰਨ ਤੋੜ ਕੀਤੀ ਗਈ ਸੀ। ਸਿੱਖ ਸੰਗਤਾਂ ਨੇ ਇਸ ਦੀਵਾਨ ਲਈ ਹੋਰ ਵਸਤਾਂ ਤੋਂ ਇਲਾਵਾ 100 ਮਣ ਆਟਾ ਅਤੇ 100 ਦੇ ਕਰੀਬ ਬੱਕਰੇ ਇਕੱਠੇ ਕੀਤੇ ਸਨ। ਝਟਕੇ ਮਾਸ ਦੇ ਅਧਿਕਾਰ ਬਾਬਤ ਮਾਸਟਰ ਤਾਰਾ ਸਿੰਘ ਤੋਂ ਇਲਾਵਾ ਸਰ ਸੁੰਦਰ ਸਿੰਘ ਮਜੀਠੀਆ ਅਤੇ ਸਰਦਾਰ ਉੱਜਲ ਸਿੰਘ ਉਸ ਸਮੇਂ ਸੰਨ 1937 ਪੰਜਾਬ ਦੇ ਪ੍ਰੀਮੀਅਰ ਸਰ ਸਿਕੰਦਰ ਹਯਾਤ ਖਾਨ ਨੂੰ ਵੀ ਮਿਲੇ ਸਨ ਅਤੇ ਝਟਕੇ ਦੇ ਮਾਸ ਤੋਂ ਪਾਬੰਦੀ ਹਟਾਉਣ ਦੀ ਮੰਗ ਕੀਤੀ ਸੀ। ਹਵਾਲਾ ਕੁਲਵੰਤ ਸਿੰਘ ਸਾਬਕਾ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਵਾਜ਼ ਭਾਈ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਇਹ ਵਿਚਾਰ ਚੰਗਾ ਲੱਗਾ ਹੈ ਤਾਂ ਦੂਜਿਆਂ ਨਾਲ ਵੀ ਸਾਂਝਾ ਕਰੋ।